जिहड़ी चंदरी जिहड़ी नज़र आ उह पंजाब नूं लग गई, किहड़ियां बुरियां बलावां ने पंजाब घेर लिया, किवें पंजाब दियां मावां दियां कुखां जिहड़ियां उजड़ रहियां ने, किस तरह पंजाब दे नौजवान एक दूजे दे खून दे प्यासे होए आ। पंजाबीओ, मैं अज दी जो घटना घटी आ कुलवीर नरूवाणा ते उहदा एक साथी, दो नौजवानों की मौत होई आ ते एक नौजवान जिहड़ा हो गंभीर जख्मी होया, तां उस संबंध च गल करनी आ कि पिछले एक दहाके तो, पिछले दसां सालां तो पंजाब दे सैकड़े नौजवान जिहड़े उह मौत दे मूँह च जा पए ने। मैनूं लगदा कि ना साडी जवानी दा कोई वटदा रौला है, ना कोई अणख इज्जत दा रौला है, रौला है कादा। अज असी कुलवीर दे उत्थे जो देखिया, जां पहलां भी जदों कोई नौजवान मरदा उहदे घरदिआं दा जिहड़ा बरलाप है वो देखते हैं, तो यार बंदे ने अंदरों कलेजा फट के बाहर नूं आउण वाली गल हुंदी है कि किस तरह वो मां दियां आंदरां बलूंदरियां जांदियां ने। अज असीं वो मां रोंदी देखी कि किवें उस मां दा इक उरलाहट सुन के मैनूं लगदा कि आसमान दे भी हिक पाड़ जे। बाल खुले होए ने, गल च पैंदे ने, कोई सुध बुध नहीं है। उहदा छोटा जिहा बच्चा एक 8-9 साल की उम्र होनी है, बार बार मरे हुए अपने बाप के मूँह के उत्तों की हथ फेर रहा। उहदी घरवाली एक नौजवान जिहड़ी कुड़ी है उहदी जिंदगी तबाह होगी, उहदा बुढ़ा बाप जिहड़े बाप की अर्थी पुत के कंधियां ते जानी सी, अज पुत की अर्थी उस बुढ़े बाप के कंधियां ते आई है। सोच के देखो यार, जदों बाप एक नौजवान पुत नूं उहदी लाश नूं चक के सिव्यां वल लैके जांदा ते धरती वेल नहीं दिंदी उस समय बाप नूं, यह दुखांत किड्डा वड्डा वापर रहा साडे पंजाब दे विच। एक नहीं, दो नहीं, सैकड़े मुंडे नौजवान वधिया जिहड़े कोई चंगे खिडारी भी सी, चंगे किरदारां दे भी सी, उह भी इहदी भेंट चढ़ गए। सानूं की लगदा कि एक इंसान चले जाण नाल, जदों एक इंसान मरदा ना वो तो मिट्टी हो जाता, उन्हें कोई पता नहीं मरन वाला तो चला गया, वो तो मिट्टी हो गया, पर उहदे मगर किन्नियां जिंदगियां मरदियां ने, कदे सोचिया रौला की आ। कहिंदे 88 दे विच, 88-90 की गल है, सुनी सुनाई गल है, पता बहुत छोटे सी उहनूं कि मक्खण नूं मारन दे विच डिंपी का नाम लगता रहा, डिंपी नूं मारन दे विच रौकी का नाम लगता रहा, रौकी नूं मारन दे विच जयपाल का नाम लगता रहा, जयपाल नूं पुलिस ने मार दिता। की लगता जिहड़ा भी इंसान अज किसी नूं मारदा, किसी दे घरे सेवा बालदा, की वह इंसान जिउंदा रह सकदा? मैनूं एक उदाहरण तुसीं देख लिओ, दस दिओ वी एक भी बंदा ऐसा होवे जिहने किसी नूं मार के सुख का जीवन बतीत किया होए, वधिया जिंदगी निभाई होवे, उहदे भी एक दिन घरे सेवा बलदा। कादा रौला, पग दा रौला,
ਉਹਨੂੰ ਮਾਰ ਕੇ ਪੱਗ ਸਾਡੇ ਸਿਰ ਤੇ ਆਜੂ, ਉਹਨੂੰ ਮਾਰ ਕੇ ਪੱਗ ਸਾਡੇ ਸਿਰ ਤੇ ਆਜੂ। ਉਹ ਬਾਈ ਇਹ ਪੱਗ ਕਿਹਦੇ ਸਿਰ ਤੇ ਰਹੀ? ਇਹ ਦੋ ਚਾਰ ਦਿਨ ਦੀ ਫੋਕੀ ਵਾਹ ਵਾਹ ਬੱਲੇ ਬੱਲੇ ਆ ਫੇਸਬੁੱਕਾਂ 'ਤੇ ਵੀ ਬੜਾ ਬੰਦਾ, ਬਈ ਬੜਾ ਬੰਦਾ, ਬੰਦਾ ਮਾਰਤਾ, ਬੰਦਾ ਮਾਰਤਾ। ਯਾਰ ਕਿੰਨੇ ਨੌਜਵਾਨ ਮੁੰਡੇ ਮਰੇ। ਰਾਣਾ ਮਰਦਾ ਮੁੰਡਾ ਸੇਖੇ ਵਾਲਾ, ਉਹਦੇ ਘਰ ਵਾਲੀ ਕੋਲ ਬੱਚਾ ਹੋਣ ਵਾਲਾ, ਪੇਟ 'ਚ ਬੱਚਾ ਹੁੰਦਾ, ਉਹਦੇ ਘਰ ਵਾਲੀ ਗੱਡੀ 'ਚ ਨਾਲ ਬੈਠੀ ਹੁੰਦੀ ਹੈ, ਉੱਥੇ ਉਹਦੇ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ। ਉਹ ਮੁੰਡਾ ਚੰਡੀਗੜ੍ਹ ਮਰਿਆ, ਗੁਰਲਾਲ, ਗੁਰਲਾਲ ਬਰਾੜ, ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਸੀ, ਮਿੱਟੀ ਬਣਾ ਦਿੱਤਾ ਗਿਆ। ਫਿਰ ਉਹ ਗੁਰਲਾਲ ਭਲਵਾਨ ਮਰਦਾ, ਜਿਹੜਾ ਮੁੰਡਾ ਫਰੀਦਕੋਟ ਮਰਦਾ, ਸ਼ੇਰਾ ਖੁੱਭਣ ਮਰਦਾ, ਸ਼ੇਰਾ ਖੁੱਭਣ ਮਰਦਾ, ਵਿੱਕੀ ਗਾਉਂਡਰ ਮਰਦਾ, ਉਹਦੇ ਨਾਲ ਦੋ ਸਾਥੀ ਹੋਰ ਮਰਦੇ ਨੇ, ਜੰਪੀ ਬੰਟੀ ਨਿਸ਼ਾਨ ਮਾਰੇ ਜਾਂਦੇ ਨੇ, ਸੁੱਖਾ ਕਾਲੋ ਮਾਰਿਆ ਜਾਂਦਾ ਹੈ, ਦਵਿੰਦਰ ਬਵੀਹਾ ਮਾਰਿਆ ਜਾਂਦਾ ਹੈ। ਕਿੰਨਿਆਂ ਕਦੇ ਨਾਂ ਲਵਾਂ ਮੈਂ, ਇਹਨਾਂ ਪੰਜਾਂ ਸੱਤਾਂ ਦਸਾਂ ਸਾਲਾਂ ਦੇ ਵਿੱਚ ਸੈਂਕੜੇ ਸਾਡੇ ਸੈਂਕੜੇ ਨੌਜਵਾਨ ਸੈਂਕੜੇ ਨੌਜਵਾਨ ਇਹਦੀ ਭੇਂਟ ਚੜ੍ਹ ਗਏ ਆ। ਦੱਸੋ ਬਾਈ ਰੌਲਾ ਸਾਡਾ ਕਾਹਦਾ, ਕਿਹੜੀ ਗੱਲ ਦਾ ਰੌਲਾ ਸੀ, ਕਿਹੜੀ ਗੱਲ ਪਿੱਛੇ ਲੜ ਰਹੇ ਹਾਂ? ਪਹਿਲਾਂ ਸਾਰੇ ਇੱਕ ਹੁੰਦੇ ਸੀ, ਸਾਰੇ ਇੱਕ ਹੁੰਦੇ ਨੇ, ਇਕੱਠੇ ਰਹਿੰਦੇ ਨੇ, ਇਕੱਠੇ ਖਾਂਦੇ ਪੀਂਦੇ ਨੇ, ਫਿਰ ਉੱਥੋਂ ਦੁਸ਼ਮਣੀਆਂ ਵੱਧਦੀਆਂ ਨੇ, ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਆ। ਮਨ ਬੜਾ ਉਦਾਸ ਆ ਯਾਰ, ਕਿ ਉਹ ਜਿਹੜਾ ਸੀਨ ਆ ਨਾ, ਜਿਹੜਾ ਉਹ ਦ੍ਰਿਸ਼ ਆ ਨਾ, ਜਿਹੜਾ ਜਦੋਂ ਅੱਖਾਂ ਦੇਖਦੀਆਂ ਨੇ ਕਿ ਕਿਵੇਂ ਇੱਕ ਮਾਂ ਪੁੱਤ ਦੀ ਛਾਤੀ 'ਤੇ ਡਿੱਗ ਡਿੱਗ ਬੈਣ ਪਾਉਂਦੀ ਹੈ, ਕਿਵੇਂ ਇੱਕ ਛੋਟਾ ਜਿਹਾ ਬੱਚਾ ਆਪਣੇ ਬਾਪ ਨੂੰ, ਹੁਣ ਉਹ ਬੱਚਾ ਜਿਹੜਾ ਨਾ, ਉਹਨੂੰ ਹਰ ਸ਼ੈ ਮਿਲ ਜਾਣੀ ਆ ਦੁਨੀਆ ਦੀ, ਪਰ ਪਿਓ ਨਹੀਂ ਮਿਲਣਾ। ਜਿਹੜੀ ਘਰ ਵਾਲੀ ਆ ਵਿਚਾਰੀ, ਉਹਨੂੰ ਉਹਦੇ ਘਰ ਵਾਲਾ ਨਹੀਂ ਮਿਲਣਾ। ਇੱਕ ਮਾਂ ਦੀਆਂ ਆਂਦਰਾਂ ਬਲੂੰਦਰੀਆਂ ਗਈਆਂ, ਆਂਦਰਾਂ ਉਹਦੀਆਂ ਖਤਮ ਹੋ ਗਈਆਂ, ਉਹ ਮਾਂ ਨੂੰ ਪੁੱਤ ਨਹੀਂ ਮਿਲਣਾ। ਉਸ ਬਾਪ ਨੂੰ ਜਿਹਦਾ, ਜਿਹੜੇ ਬਾਪ ਦਾ ਉਹਨੇ ਬੁੱਢੇ ਹੋਏ ਦਾ ਉਹਦਾ ਉਹਦੀ ਡੰਗੋਰੀ ਬਣਨਾ ਸੀ, ਉਹਦਾ ਸਹਾਰਾ ਬਣਨਾ ਸੀ, ਉਹਨੂੰ ਉਹ ਬੱਚਾ ਨਹੀਂ ਮਿਲਣਾ। ਸਾਥੀਓ, ਇੱਥੇ ਇੱਕ ਜਾਨਵਰ ਵੀ ਮਰ ਜਾਏ ਨਾ, ਜਾਨਵਰ ਵੀ ਮਰ ਜਾਏ ਤਾਂ ਵੀ ਬੰਦੇ ਨੂੰ ਦੁੱਖ ਲੱਗਦਾ ਕਿ ਯਾਰ ਜਾਨਵਰ ਕਿਉਂ ਮਰ ਗਿਆ, ਅਤੇ ਬੰਦਾ ਤਾਂ ਯਾਰ ਬਹੁਤ ਕੀਮਤੀ ਚੀਜ਼ ਆ। ਇਸ ਕਰਕੇ ਮਨ ਅੱਜ ਬੜਾ ਭਰਿਆ ਵਾ ਸੀ, ਅਰਦਾਸ ਮਨ ਸੀ ਕਿ ਯਾਰ ਝੱਲੇ ਨਹੀਂ ਜਾਂਦੇ ਬਾਈ, ਪਰਿਵਾਰ ਐ ਰੋਂਦਾ, ਉੱਥੇ ਕੋਈ ਬੰਦਾ ਖੜਾ ਹੋਵੇ ਨਾ, ਝੱਲਿਆ ਨਹੀਂ ਜਾਂਦਾ, ਸੰਸਾਰ ਉੱਜੜ ਜਾਂਦਾ। ਅੱਜ ਹਨੇਰ ਪੈ ਗਿਆ ਉਹਨਾਂ ਘਰਾਂ ਦੇ ਵਿੱਚ ਜਿਨ੍ਹਾਂ ਦੇ ਪੁੱਤ ਮਾਰੇ ਗਏ, ਕਿੰਨੀਆਂ ਮਾਵਾਂ ਦੇ ਪਹਿਲਾਂ ਪੁੱਤ ਮਰੇ, ਉਹਨਾਂ ਦੇ ਘਰ ਉੱਜੜੇ, ਉਹਨਾਂ ਦੇ ਹਨੇਰ ਪਿਆ, ਉਹਨਾਂ ਦੀਆਂ ਖਾਨੀਆਂ ਹੋ ਗਈਆਂ। ਕਾਹਦੀ ਯਾਰ ਫੋਕੀ, ਮੈਂ ਫੋਕੀ ਬੱਲੇ ਬੱਲੇ, ਜਾਂ ਉਹੀ ਗੱਲ ਮੈਂ ਫਿਰ ਕਹਿੰਦਾ ਕਿ ਸਿਰਫ ਇਸ ਗੱਲ ਲਈ ਕਿ ਸਾਡੇ ਸਿਰ 'ਤੇ ਪੱਗ ਆ ਜੂਗੀ। ਪੱਗਾਂ ਬਾਈ ਕਿੱਥੇ ਟਿਕਦੀਆਂ, ਐਂ ਪੱਗਾਂ ਨਹੀਂ ਟਿਕਦੀਆਂ, ਬੰਦੇ ਮਾਰ ਕੇ ਨਹੀਂ ਬਾਈ ਪੱਗਾਂ ਟਿਕਦੀਆਂ। ਇੱਕ ਵੀਰ ਲਿਖਦਾ ਕਿ ਬਾਈ ਇਹ ਸਾਰਾ ਮਾਹੌਲ ਸਿਆਸੀ ਬੰਦੇ ਪੈਦਾ ਕਰਦੇ, ਇਹ ਤਾਂ ਬਾਈ ਹੈਗੀ ਹੈ, ਇਹ ਸਿਸਟਮ ਦਾ ਕਸੂਰ ਹੈ, ਸਿਆਸੀ ਬੰਦਿਆਂ ਦਾ ਕਸੂਰ ਹੈ। ਉਹਨਾਂ ਨੇ ਸਾਨੂੰ ਸਾਡੀ ਜਵਾਨੀ ਨੂੰ ਕਿਵੇਂ ਵਰਤਣਾ ਹੈ, ਪਹਿਲਾਂ ਵਰਤਦੇ ਨੇ ਫਿਰ ਮਰਵਾਉਂਦੇ ਨੇ। ਪਰ ਪੰਜਾਬ ਦੇ ਪੁੱਤਰ ਕਿਹੜੇ ਰਾਹ ਪੈ ਗਏ, ਕਿਹੜੇ
ਕਿਹੜੇ ਦਾ ਪੈ। ਇਹ ਰਾਹ ਸਿੱਧਾ ਮੌਤ ਵੱਲ ਲੈ ਕੇ ਜਾਂਦਾ, ਸਿੱਧੀ ਮੌਤ ਹੈ। ਕੋਈ ਖੁਸ਼ਕਿਸਮਤੀ ਹੋਊਗਾ ਜਿਹੜਾ ਇਹ ਰਾਹ ਤੋਂ ਵਾਪਸ ਆ ਕੇ ਆਪਦੇ ਪਰਿਵਾਰ ਦੇ ਵਿੱਚ ਜੀਵਨ ਬਸਰ ਕਰੂਗਾ। ਹਾਂ, ਜੇ ਲੜਨਾ ਹੈ ਆਪਣੇ ਹੱਕਾਂ ਲਈ ਇਕੱਠੇ ਹੋ ਕੇ ਲੜੀਏ, ਪੰਜਾਬ ਨੂੰ ਬਚਾਉਣ ਲਈ ਲੜੀਏ, ਪੰਜਾਬੀਅਤ ਨੂੰ ਬਚਾਉਣ ਲਈ ਲੜੀਏ। ਕੀ ਪਤਾ ਹੁੰਦਾ ਇਨਸਾਨ ਨੂੰ ਯਾਰ, ਉਹਨੂੰ ਕੀ ਪਤਾ ਸੀ ਉਹਨਾਂ ਦੋ ਨੌਜਵਾਨਾਂ ਨੂੰ ਕਿ ਸਵੇਰੇ 7 ਵਜੇ 7:45 ਦੀ ਘਟਨਾ ਹੈ। 7:30 ਵਜੇ ਤੱਕ ਵੀ ਨਹੀਂ ਪਤਾ ਸੀ ਕਿ ਸਾਡੀ ਮੌਤ ਸਾਨੂੰ ਉਡੀਕ ਰਹੀ ਹੈ। ਬਿਲਕੁਲ ਪਾਣੀ ਦੇ ਬੁਲਬਲੇ ਵਾਲੀ ਗੱਲ ਆ ਬੰਦੇ ਦੀ। ਕਦੋਂ ਬੰਦਾ ਬੁਲਬੁਲਾ ਫੁੱਟ ਜਾਂਦਾ ਬੰਦੇ। ਅਗਲੀ ਗੱਲ ਆ, ਮੈਂ ਮੀਡੀਆ ਵਾਲਿਆਂ ਨੂੰ ਕਹਿਣਾ ਚਾਹੁੰਦਾ, ਮਾੜੀ ਮੋਟੀ ਸ਼ਰਮ ਕਰਿਆ ਕਰੋ ਯਾਰ। ਠੀਕ ਹੈ, ਤੂੰ ਮੀਡੀਆ ਵਾਲਿਓ, ਤੁਸੀਂ ਖਬਰ ਬਣਾਉਣੀ ਹੈ ਬਣਾਓ ਜੀ, ਸੱਦ ਕੇ ਬਣਾਓ। ਉੱਥੇ ਘੱਟੋ ਘੱਟ ਬਾਈ ਮੈਂ ਉੱਥੇ ਵੀ ਨਹੀਂ, ਹੋਰ ਵੀ ਮੈਂ ਉਹਦੇ ਜੈਪਾਲ ਦੇ ਵੀ ਦੇਖਦਾ ਰਿਹਾ ਕਿ ਜਿੱਦੇ ਜੈਪਾਲ ਦੇ ਲਾਸ਼ ਲੈ ਕੇ ਆਉਂਦੀ ਗਈ। ਜਿੰਨੇ ਇਹ ਇਸ ਤਰ੍ਹਾਂ ਦੇ ਹਾਦਸੇ ਹੁੰਦੇ ਨੇ ਉੱਥੇ, ਠੀਕ ਆ ਤੁਸੀਂ ਉਹਦੀ ਖਬਰ ਕਰਨੀ ਆ, ਕਰੋ ਜੀ ਸਦਕੇ ਕਰੋ। ਪਰ ਇਹ ਥੋੜ੍ਹੀ ਹੁੰਦਾ ਯਾਰ, ਜੇ ਨਵਾਉਂਦੇ ਨੇ ਬੰਦੇ ਨੂੰ ਤਾਂ ਵੀ ਤੁਸੀਂ ਪਤੰਦਰੋਂ 50-50 ਕੈਮਰੇ ਲੈ ਕੇ ਉੱਥੇ ਖੜ੍ਹ ਜਾਂਦੇ ਹੋ। ਜੇ ਉੱਥੇ ਕਿਸੇ ਨੇ ਮੂੰਹ ਦੇਖਣਾ ਨੇੜੇ ਹੋ ਕੇ ਤਾਂ ਵੀ ਤੁਹਾਡਾ ਉੱਥੇ ਮੇਲਾ ਲੱਗਿਆ ਹੁੰਦਾ, ਚਾਰ ਸਪੇਰੋਂ ਘੇਰੀ ਖੜ੍ਹੇ ਹੁੰਦੇ ਹੋ। ਦੁੱਖ ਸਮਝਿਆ ਕਰੋ, ਇਹ ਦੁੱਖ, ਉਹ ਦੁੱਖ ਦੇਖਿਆ ਕਰੋ, ਉਹਨੂੰ ਮਹਿਸੂਸ ਕਰਿਆ ਕਰੋ ਉਸ ਦਰਦ ਨੂੰ ਕਿ ਉਸ ਸਮੇਂ ਉਸ ਪਰਿਵਾਰ ਦੇ ਉੱਤੇ ਕੀ ਬੀਤਦੀ ਆ, ਉਹਦੇ ਰਿਸ਼ਤੇਦਾਰਾਂ ਮਿੱਤਰਾਂ ਸੱਜਣਾਂ 'ਤੇ ਕੀ ਬੀਤਦੀ ਹੁੰਦੀ ਹੈ। ਸੋ ਬਾਈ, ਅਖੀਰ ਦੇ ਉੱਤੇ ਮੈਂ ਇਹੀ ਪੰਜਾਬ ਵਾਲਿਆਂ ਨੂੰ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਨੌਜਵਾਨੋ, ਬਾਈ ਜਿੰਨੇ ਸਾਡੇ ਮਾੜੇ ਮੋਟੇ ਗਿਲੇ ਸ਼ਿਕਵੇ ਨੇ ਨਾ, ਭੁਲਾ ਦਿਓ ਸਾਰੇ, ਕੱਢ ਦਿਓ ਮਨਾਂ 'ਚੋਂ ਯਾਰ। ਕੁਛ ਨਹੀਂ ਹੈ ਇੱਥੇ, ਕੀ ਲੈ ਜਾਓਗੇ ਯਾਰ, ਕਿਸੇ ਨੂੰ ਮਾਰ ਕੇ ਕੀ ਲੈ ਜਾਓਗੇ। ਮਰ ਕੇ ਮਾਰਨਾ ਪੈਂਦਾ, ਬੰਦਾ ਉਦੋਂ ਮਾਰਦਾ ਬੰਦੇ ਨੂੰ ਜਦੋਂ ਸਿਰੋਂ ਪਾਣੀ ਲੰਘ ਜਾਂਦਾ। ਆਹ ਤਾਂ ਕੋਈ ਪਾਣੀ ਵਾਲੀ ਗੱਲ ਹੀ ਨਹੀਂ ਬਾਈ, ਆਹ ਤਾਂ ਰੌਲੇ ਹੀ ਨਹੀਂ ਕੋਈ ਕਿਸੇ ਕਿਸਮ ਦਾ ਯਾਰ। ਜਿਹੜੇ ਹਿਸਾਬ ਨਾਲ ਅਸੀਂ ਇੱਕ ਦੂਜੇ ਨੂੰ ਮਾਰੀ ਜਾਂਦੇ ਹਾਂ, ਕਿਉਂ ਅਸੀਂ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋਏ ਹਾਂ, ਕੀ ਵੰਡਣਾ ਅਸੀਂ, ਕੀ ਕੱਢਣਾ। ਮੀਡੀਆ ਦੀ ਵਿੱਚ ਵੀਰ ਲਿਖਦਾ ਕਿ ਮੀਡੀਆ ਨੇ ਬਹੁਤ ਗੰਦ ਪਾਇਆ। ਬਿਲਕੁਲ ਬਾਈ, ਮੀਡੀਆ ਤੜਕੇ ਦਾ ਮੈਂ ਦੇਖ ਰਹੇ ਹਾਂ, ਮਸ਼ਹੂਰ ਗੈਂਗਸਟਰ ਗੋਲੀਆਂ ਨਾਲ ਭੁੰਨਿਆ, ਮਸ਼ਹੂਰ ਗੈਂਗਸਟਰ ਢੇਰੀ ਕਰਤਾ, ਇਹ ਕਰਤਾ, ਵੋ ਕਰਤਾ, ਇਹ ਕਰਤਾ। ਜਦੋਂ ਕਿ ਮਾਂ ਦਾ ਪੁੱਤ ਮਰਦਾ, ਕਿਸੇ ਭੈਣ ਦਾ ਭਰਾ ਮਰਦਾ, ਕਿਸੇ ਬੱਚੇ ਦਾ ਬਾਪ ਮਰਦਾ, ਉਦੋਂ ਕਿਸੇ ਦਾ ਸੁਹਾਗ ਮਰਦਾ। ਘੱਟੋ ਘੱਟ ਇਹ ਗੱਲਾਂ ਉਦੋਂ ਸੋਚ ਲਿਆ ਕਰੋ। ਇਹ ਗੈਂਗਸਟਰ ਐਡਾ ਨਹੀਂ, ਕੋਈ ਇੰਨਾ ਬੰਦਾ ਮਾੜਾ ਨਹੀਂ ਹੁੰਦਾ ਜਿੰਨਾ ਤੁਸੀਂ ਬਣਾ ਲੈਂਦੇ ਹੋ, ਪਰ ਉਹਨੂੰ ਲਗਾ ਤੁਸੀਂ ਇਸ ਤਰ੍ਹਾਂ ਪ੍ਰਚਾਰ ਦਿਓ, ਇਹ ਹੋ ਗਿਆ, ਉਹ ਹੋ ਗਿਆ, ਇਹ ਹੋ ਗਿਆ, ਸਿਰਫ TRP ਲਈ ਆ। ਪਤੰਦਰੋ, ਕਦੇ ਸਾਡੀ ਜਵਾਨੀ ਚਿੱਟਿਆਂ 'ਤੇ ਲਾ ਲਾ ਮਾਰੀ,